ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਨਵੀਰ ਸੰਧੂ ਵਿਦ ਬਿਜ਼ੀ ਲਾਈਫ ਐਂਡ ਫਿਟਨੈਸ ਤੇ ਗੱਲ ਕਰ ਲੱਗੇ ਹਾਂ ਜੀ ਇੱਕ ਬੜੇ ਇੰਪੋਰਟੈਂਟ ਟੌਪਿਕ ਦੇ। ਉਹ ਇਹ ਟੌਪਿਕ ਹੈ ਜੀ ਕਿ ਆਪਾਂ ਕੁਦਰਤ ਦੇ ਅਨੁਸਾਰ ਨਹੀਂ ਚੱਲ ਰਹੇ, ਇਸ ਕਰਕੇ ਆਪਾਂ ਨੂੰ ਪ੍ਰੋਬਲਮਸ ਆ ਰਹੀਆਂ ਨੇ। ਆਪਣੀ ਹੈਲਥ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮਸ ਤਾਂ ਆ ਰਹੀਆਂ ਨੇ। ਠੀਕ ਹੈ ਜੀ, ਐਗਜ਼ਾਮਪਲ ਦੇਣ ਲੱਗਿਆ ਤੁਹਾਨੂੰ ਬਹੁਤ ਵੱਡੀ। ਉਹ ਇਹ ਕਿ ਦੇਖੋ, ਆਪਾਂ ਜਦੋਂ ਪੈਦਾ ਹੁੰਦੇ, ਜਦੋਂ ਬੱਚਾ ਜੰਮਦਾ ਆ, ਉਹਦੇ ਮੂੰਹ ਦੇ ਵਿੱਚ ਦੰਦ ਨਹੀਂ ਹੁੰਦੇ। ਠੀਕ ਹੈ ਜੀ, ਆਪਾਂ ਨੂੰ ਲੱਗਦਾ ਹੈ ਕਿ ਉਹਨਾਂ ਦੀ ਮਾਸਪੇਸ਼ੀਆਂ ਦੀ ਗਰੋਥ ਹੋ ਰਹੀ ਆ, ਜਾਂ ਫਿਰ ਉਹ ਅਜੇ ਛੋਟਾ ਆ, ਸਾਰਿਆਂ ਦੀ ਗਰੋਥ ਸਿੱਧੀ ਹੁੰਦੀ ਹੈ, ਇਸ ਕਰਕੇ ਦੰਦ ਨਹੀਂ ਆਉਂਦੇ। ਬਟ ਦੰਦ ਹੀ ਕਿਉਂ ਇੰਨੇ ਚਿਰ ਬਾਅਦ ਆਉਂਦੇ ਆ? ਕਿਉਂਕਿ ਉਦੋਂ ਬੱਚੇ ਨੂੰ ਸਿਰਫ ਤੇ ਸਿਰਫ ਆਪਣੇ ਮਾਂ ਦੇ ਦੁੱਧ ਦੀ ਜ਼ਰੂਰਤ ਹੁੰਦੀ ਆ, ਜਾਂ ਫਿਰ ਹਲਕੇ ਫੁਲਕੇ ਖਾਣੇ ਦੀ ਜ਼ਰੂਰਤ ਹੁੰਦੀ ਹੈ। ਠੀਕ ਹੈ ਜੀ ਗੱਲ, ਇਸ ਕਰਕੇ ਉਹਨਾਂ ਨੂੰ ਦੰਦਾਂ ਦੀ ਜ਼ਰੂਰਤ ਉਦੋਂ ਬੱਚਿਆਂ ਨੂੰ ਹੁੰਦੀ ਨਹੀਂ ਗੀ। ਇਸ ਕਰਕੇ ਕੁਦਰਤ ਦੇ ਆਪਾਂ ਜੇ ਨਿਯਮ ਸਮਝੀਏ ਤਾਂ ਕੁਦਰਤ ਦੇ ਨਿਯਮ ਇਹੀ ਆ ਕਿ ਬੱਚਿਆਂ ਦੇ ਦੰਦ ਸਿਰਫ ਤੇ ਸਿਰਫ ਉਦੋਂ ਹੀ ਉੱਗਦੇ ਨੇ ਜਦੋਂ ਉਹਨਾਂ ਨੂੰ ਥੋੜਾ ਬਹੁਤ ਹੈਵੀ ਖਾਣ ਦੀ ਜ਼ਰੂਰਤ ਹੁੰਦੀ ਹੈ। ਜਦੋਂ ਉਹਨਾਂ ਦੀ ਗਰੋਥ ਹੋ ਜਾਂਦੀ ਹੈ, ਫਿਰ ਉਹਨਾਂ ਨੂੰ ਜ਼ਿਆਦਾ ਖਾਣ ਦੀ ਕੋਈ ਜ਼ਰੂਰਤ ਹੁੰਦੀ ਹੈ। ਉਹਨਾਂ ਦੀਆਂ ਮਾਸਪੇਸ਼ੀਆਂ ਨੂੰ ਵੱਡਾ ਕਰਨ ਦੇ ਲਈ, ਉਹਨਾਂ ਦੀ ਗਰੋਥ ਵਾਸਤੇ ਜਦੋਂ ਉਹਨਾਂ ਨੂੰ ਜ਼ਿਆਦਾ ਖਾਣ ਦੀ ਜ਼ਰੂਰਤ ਹੁੰਦੀ ਹੈ, ਉਦੋਂ ਦੰਦ ਕੁਦਰਤ ਆਟੋਮੈਟਿਕਲੀ ਉਹਨਾਂ ਨੂੰ ਦਿੰਦੀ ਹੈ। ਠੀਕ ਹੈ ਜੀ ਗੱਲ, ਤੇ ਆਪਾਂ ਇਹਨਾਂ ਗੱਲਾਂ ਨੂੰ ਕਦੀ ਸਮਝਿਆ ਨਹੀਂ ਅਸਲ ਦੇ ਵਿੱਚ। ਤੇ ਆਪਾਂ ਚਲੋ ਜਵਾਨ ਹੁੰਦੇ ਹਾਂ, ਵੱਡੇ ਹੁੰਦੇ ਹਾਂ, ਜੋ ਜੀ ਕਰਦਾ ਆਪਾਂ ਕਰਦੇ ਹਾਂ, ਜੋ ਜੀ ਕਰਦਾ ਆਪਾਂ ਖਾਂਦੇ ਹਾਂ। ਠੀਕ ਹੈ ਜੀ, ਬਟ ਫਿਰ ਗੱਲ ਪ੍ਰੋਬਲਮ ਕਿੱਥੇ ਪੈਂਦੀ ਆ ਕਿ ਬੁਢਾਪੇ ਦੇ ਵਿੱਚ। ਜਦੋਂ ਆਪਣੇ ਤੇ ਬੁਢਾਪਾ ਆਉਂਦਾ ਹੈ ਤੇ ਉਦੋਂ ਵੀ ਕਦੀ ਆਪਾਂ ਗੌਰ ਨਹੀਂ ਕੀਤਾ ਕਿ ਜਿਉਂ ਹੀ ਆਪਣਾ ਸਰੀਰ ਕਮਜ਼ੋਰ ਹੁੰਦਾ, ਆਪਣੇ ਔਰਗਨ ਬੁੱਢੇ ਹੁੰਦੇ ਆ, ਆਪਣੇ ਵੀਕਨੈਸ ਆਉਂਦੀ ਆ, ਤੇ ਆਪਣਾ ਹੈਵੀ ਖਾਣਾ ਪੀਣਾ ਆਪਣੀ ਬੋਡੀ ਦੇ ਵਿੱਚ ਪਹੁੰਚਾਉਣ ਦੀ ਸਮਰੱਥਾ ਨਹੀਂ ਹੁੰਦੀ, ਉਦੋਂ ਨੂੰ ਆਟੋਮੈਟਿਕਲੀ ਕੁਦਰਤ ਦੇ ਨਿਯਮ ਅਨੁਸਾਰ ਆਪਣੇ ਜਿਹੜੇ ਦੰਦ ਆ ਉਹ ਲਾਸ ਹੋਣੇ ਸ਼ੁਰੂ ਹੋ ਜਾਂਦੇ ਆ। ਠੀਕ ਆ ਜੀ, ਪਰ ਆਪਾਂ ਇਹਨਾਂ ਗੱਲਾਂ ਨੂੰ ਨਹੀਂ ਸਮਝਦੇ ਕਿ ਸਾਡੇ ਨਾਲ ਕੀ ਹੋ ਰਿਹਾ। ਆਪਾਂ ਅੱਜ ਵੀ ਆਰਟੀਫਿਸ਼ਲ ਤੀਥ ਲਵਾ ਕੇ 70, 80, 90 ਸਾਲ ਦੀ ਉਮਰ ਤੱਕ ਵੀ ਰੋਟੀ ਪਾਣੀ ਹੈਵੀ ਖਾਣ ਦੀ ਕੋਸ਼ਿਸ਼ ਕਰਦੇ ਹਾਂ। ਠੀਕ ਹੈ ਜੀ, ਜੋ ਕਿ ਕੁਦਰਤ ਦੇ ਨਿਯਮ ਦੇ ਬਿਲਕੁਲ ਵਰਖਲਾਫ ਹੈ। ਤੀਥ ਉਦੋਂ ਆਏ ਜਦੋਂ ਤੁਹਾਨੂੰ ਜ਼ਰੂਰਤ ਪਈ, ਤੇ ਤੀਥ ਉਦੋਂ ਗਏ ਜਦੋਂ ਤੁਹਾਡੀ ਬੋਡੀ ਦੀ ਸਿਚੁਏਸ਼ਨ ਏਦਾਂ ਦੀ ਸੀ ਕਿ ਤੁਹਾਨੂੰ ਹੈਵੀ ਖਾਣੇ ਦੀ ਜ਼ਰੂਰਤ ਨਹੀਂ, ਹਲਕਾ ਫੁਲਕਾ ਖਾਣ ਦੀ ਜ਼ਰੂਰਤ ਆ। ਤੁਸੀਂ ਹੁਣ ਬੁੱਢੇ ਹੋ ਚੁੱਕੇ ਹੋ, ਤੁਹਾਡੇ ਔਰਗਨ ਤੁਹਾਡਾ ਸਾਥ ਨਹੀਂ ਦੇ ਰਹੇ, ਐਡਾ ਹੈਵੀ ਜਿਹੜਾ ਖਾਣਾ ਹੈ ਉਹ ਡਾਈਜੈਸਟ ਕਰਨ ਦੇ ਵਿੱਚ ਤੁਹਾਡੀ ਹੈਲਪ ਨਹੀਂ ਕਰ ਰਹੇ। ਇਸ ਕਰਕੇ ਤੁਹਾਡੇ ਤੀਥ ਜਾ ਰਹੇ ਨੇ ਕਿ ਤੁਸੀਂ ਹਲਕਾ ਫੁਲਕਾ ਖਾਓ। ਠੀਕ ਹੈ ਜੀ ਗੱਲ, ਬਟ ਆਪਾਂ ਕਦੀ ਇਹ ਗੱਲ ਸਮਝੀ ਨਹੀਂ। ਤੇ ਉਹਦਾ ਕਾਰਨ ਕੀ ਹੁੰਦਾ ਆ? ਜਦੋਂ ਆਪਾਂ ਆਪਣੀ ਕੁਦਰਤ ਦੇ ਨਿਯਮ ਦੇ ਵਰਖਲਾਫ ਜਾ ਕੇ ਉਲਟਾ ਸਿੱਧਾ ਖਾਂਦੇ ਹਾਂ, ਤੇ ਫਿਰ ਆਪਾਂ ਨੂੰ ਪੈਂਦੀਆਂ ਪ੍ਰੋਬਲਮਸ। ਡਾਇਬਟੀਜ਼ ਦੀ ਪ੍ਰੋਬਲਮ ਹੋ ਗਈ, ਹਾਰਟ ਦੀ ਪ੍ਰੋਬਲਮ ਹੋ ਗਈ, ਕੈਸਟਰੋਲ ਵੱਧ ਗਿਆ, ਬਲਾ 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 ਬਲਾ, ਸੋ ਮੈਨੀ, ਕਿਡਨੀ ਦੀ ਪ੍ਰੋਬਲਮ, ਲੀਵਰ ਦੀ ਪ੍ਰੋਬਲਮ, ਹਾਰਟ ਦੀ ਪ੍ਰੋਬਲਮ। ਇਹ ਸਾਰੀਆਂ ਪ੍ਰੋਬਲਮਸ ਜਿਹੜੀਆਂ ਨੇ ਉਹ ਤਾਂ ਹੀ ਆਉਂਦੀਆਂ ਨੇ ਕਿਉਂਕਿ ਆਪਾਂ ਸਮਝਦੇ ਨਹੀਂ ਕੁਦਰਤ ਨੂੰ ਕਿ ਕੁਦਰਤ ਕੀ ਚਾਹੁੰਦੀ ਹੈ ਤੇ ਉਹਨੇ ਆਪਾਂ ਨੂੰ ਕਿਸ ਟਾਈਪ ਦਾ ਬਣਾਇਆ ਹੋਇਆ। ਠੀਕ ਹੈ ਜੀ ਗੱਲ, ਤੇ ਦੂਜੀ ਗੱਲ ਕਰਾਂ ਮੈਂ ਇਸ ਵਿਸ਼ੇ ਦੇ ਨਾਲ ਹੀ ਲੈ ਕੇ ਕਿ ਕੁਦਰਤ ਨੇ ਜੇ ਆਪਣੇ ਦੰਦ ਨਹੀਂ ਦਿੱਤੇ ਬਚਪਨ ਦੇ ਵਿੱਚ ਤੇ ਬੁਢਾਪੇ ਦੇ ਵਿੱਚ ਖੋਹ ਲਏ, ਉਹਦਾ ਮਤਲਬ ਕਿ ਕੁਦਰਤ ਨੇ ਇਨਸਾਨ ਦੇ ਨਾਲ ਨਾਲ ਉਹਦੇ ਖਾਣ ਪੀਣ ਦਾ ਸਿਸਟਮ ਸਾਰਾ ਪ੍ਰੋਵਾਈਡ ਕੀਤਾ ਹੈ। ਉਹਦੀ ਬਿਮਾਰੀ ਵਾਸਤੇ, ਉਹਦੀ ਹੈਲਦੀ ਫੂਡ, ਹੈਲਦੀ ਲਾਈਫ ਸਟਾਈਲ ਵਾਸਤੇ ਸਾਰਾ ਕੁਛ ਉੱਥੇ ਅਵੇਲੇਬਲ ਆ। ਉੱਥੇ ਡਾਕਟਰਾਂ ਦੀ ਜ਼ਰੂਰਤ ਨਹੀਂ ਸੀ। ਠੀਕ ਹੈ ਜੀ ਗੱਲ, ਤੇ ਡਾਕਟਰਾਂ ਦੀ ਜ਼ਰੂਰਤ ਆਪਾਂ ਖੁਦ ਕ੍ਰੀਏਟ ਕੀਤੀ ਆ, ਖੁਦ ਆਪਾਂ ਡਾਕਟਰ ਬਣੇ ਆ, ਖੁਦ ਬਣਾਏ ਆ, ਖੁਦ ਆਪਾਂ ਮੈਡੀਸਨ ਤਿਆਰ ਕੀਤੀ ਆ। ਕੁਦਰਤ ਨੇ ਨਾ ਕੋਈ ਡਾਕਟਰ ਬਣਾ ਕੇ ਭੇਜਿਆ ਇੱਥੇ, ਤੇ ਨਾ ਕਦੀ ਆਪਾਂ ਨੂੰ ਜ਼ਰੂਰਤ ਸੀ। ਤੇ ਅੱਜ ਵੀ ਇਹ ਗੱਲ ਆਪਣੇ ਤੇ ਲਾਗੂ ਹੁੰਦੀ ਆ ਕਿ ਅਗਰ ਆਪਾਂ ਕੁਦਰਤ ਦੇ ਨਿਯਮ ਦੇ ਅਨੁਸਾਰ ਚੱਲਦੇ ਹਾਂ, ਉਹਦੇ ਅਨੁਸਾਰ ਖਾਣੇ ਪੀਣੇ ਆ, ਤਾਂ ਫਿਰ ਕਦੇ ਵੀ ਆਪਾਂ ਨੂੰ ਡਾਕਟਰ ਦੀ ਜ਼ਰੂਰਤ ਨਹੀਂ ਪਊਗੀ। ਆਪਾਂ ਬਿਲਕੁਲ ਹੈਲਥੀ ਰਹਿ ਸਕਦੇ ਹਾਂ ਮਰਦੇ ਦਮ ਤੱਕ। ਬਾਕੀ ਰਹੀ ਗੱਲ ਜੰਮਣ ਮਰਨ ਦੀ, ਉਹ ਦੋ ਚੀਜ਼ਾਂ ਅੱਜ ਤਾਈਂ ਕੋਈ ਖੋਹ ਨਹੀਂ ਸਕਿਆ ਉਸ ਅਕਾਲ ਪੁਰਖ ਵਾਹਿਗੁਰੂ ਤੋਂ, ਕੁਦਰਤ ਤੋਂ। ਉਹ ਕੋਈ ਵੀ ਬੰਦਾ ਕਿਸੇ ਵੀ ਵੇਲੇ ਮਰ ਸਕਦਾ ਹੈ ਤੇ ਕਦੋਂ ਵੀ ਕਿਤੇ ਵੀ ਕੋਈ ਵੀ ਜੰਮ ਸਕਦਾ ਹੈ। ਠੀਕ ਹੈ ਜੀ, ਇਹਨੂੰ ਕਹਿੰਦੇ ਆ ਕੁਦਰਤ। ਤੇ ਜੇ ਆਪਾਂ ਇਹ ਦੋ ਚੀਜ਼ਾਂ ਨਹੀਂ ਨਾ ਫੜ ਸਕੇ, ਜੰਮਣਾ ਤੇ ਮਰਨਾ, ਤੇ ਆਪਾਂ ਪਤਾ ਨਹੀਂ ਕਿਉਂ ਭੱਜੇ ਕਰਦੇ ਹਾਂ ਕਿ ਅਸੀਂ ਸਹੀ ਰਹਿ ਗਏ, ਫਿੱਟ ਰਹਿ ਲਈਏ। ਠੀਕ ਆ, ਫਿੱਟ ਰਹਿਣਾ ਕੁਦਰਤ ਦੇ ਨਿਯਮ ਦੇ ਅੰਡਰ ਆ, ਬਟ ਆਪਾਂ ਤਰੀਕਾ ਗਲਤ ਅਪਣਾ ਰਹੇ ਹਾਂ। ਆਪਾਂ ਜ਼ਬਰਦਸਤੀ ਕਰਕੇ ਕੁਦਰਤ ਦੇ ਨਾਲ ਆਪਣੇ ਤਰੀਕੇ ਦੇ ਨਾਲ ਰਹਿਣ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਮੇਰੇ ਕਹਿਣ ਦਾ ਭਾਵ ਇਹ, ਮੈਂ ਫਿਟਨੈਸ ਪਸੰਦ ਬੰਦਾ, ਫਿਟ ਰਹਿਣ ਦੀ ਕੋਸ਼ਿਸ਼ ਕਰਦਾ ਹਾਂ, ਬਟ ਮੇਰੇ ਵੀ ਤਰੀਕੇ ਕੁਝ ਗਲਤ ਨੇ। ਪਰ ਮੈਂ ਕੋਸ਼ਿਸ਼ ਕਰਾਂਗਾ ਤੁਹਾਨੂੰ ਵੀ ਨਾਲ ਲੈ ਕੇ ਚੱਲਾਂ ਕਿ ਕੁਦਰਤ ਦੇ ਨਿਯਮ ਦੇ ਅਨੁਸਾਰ ਆਪਾਂ ਖਾਈਏ ਪੀਏ ਤਾਂ ਆਪਾਂ ਸੈੱਟ ਰਹਿ ਸਕਦੇ ਹਾਂ।
ਹੁਣ ਵੈਜੀਟੇਬਲ ਦੀ ਗੱਲ ਕੀਤੀ ਜਾਵੇ ਨਾ ਆਪਾਂ, ਤਾਂ ਕੁਦਰਤ ਨੇ ਆਪਾਂ ਨੂੰ ਖਾਣ ਦੇ ਲਈ ਬਹੁਤ ਸਾਰੀਆਂ ਵੈਜੀਟੇਬਲਸ ਦਿੱਤੀਆਂ, ਠੀਕ ਹੈ ਜੀ। ਪਰ ਆਪਾਂ ਵੈਜੀਟੇਬਲ ਨੂੰ ਉਲਟੇ ਤਰੀਕੇ ਦੇ ਨਾਲ ਕੁੱਕ ਕਰਕੇ ਉਹਨਾਂ ਦੀ ਨਿਊਟ੍ਰੀਸ਼ਨ ਵੈਲਿਊ ਸਾਰੀ ਖਤਮ ਕਰ ਦਿੰਦੇ ਹਾਂ ਤੇ ਫਿੱਟ ਕਿੱਦਾਂ ਰਹਾਂਗੇ, ਠੀਕ ਹੈ ਜੀ। ਦੂਸਰੀ ਗੱਲ, ਮੈਡੀਸਨ ਸਾਰੀਆਂ ਜੜੀਆਂ ਬੂਟੀਆਂ ਦੇ ਵਿੱਚ ਅਵੇਲੇਬਲ ਨੇ। ਆਯੁਰਵੈਦਿਕ ਜਦੋਂ ਡਾਕਟਰ ਨਹੀਂ ਸਨ ਹੁੰਦੇ ਅੰਗਰੇਜ਼ਾਂ ਦੇ ਵੇਲੇ ਤੋਂ ਪਹਿਲਾਂ ਆਪਣੇ ਪੰਜਾਬ ਦੇ ਵਿੱਚ, ਉਦੋਂ ਆਯੁਰਵੈਦਿਕ ਹਕੀਮ ਵੈਦ ਹੁੰਦੇ ਸਨ। ਸਿਰਫ ਤੇ ਸਿਰਫ ਦੇਸੀ ਜੜੀ ਬੂਟੀਆਂ ਦੇ ਸਿਰ ਤੇ ਉਹ ਕਿਸੇ ਵੀ ਬਿਮਾਰੀ ਦਾ ਇਲਾਜ ਕਰਦੇ ਸਨ। ਮਤਲਬ ਕਹਿਣ ਦਾ ਭਾਵ ਇਹ ਕਿ ਕੁਦਰਤ ਦੇ ਵਿੱਚ ਸਾਰਾ ਕੁਝ ਹੈਗਾ, ਆਪਾਂ ਪਛਾਣਨਾ ਭੁੱਲ ਗਏ ਹਾਂ। ਜੇ ਆਪਾਂ ਫਿੱਟ ਰਹਿਣਾ ਹੈ, ਆਪਾਂ ਸਹੀ ਰਹਿਣਾ ਹੈ, ਹੈਲਦੀ ਰਹਿਣਾ, ਤੇ ਆਪਾਂ ਨੂੰ ਪਛਾਣਨਾ ਪਵੇਗਾ। ਥੋੜਾ ਬਹੁਤ ਫਿਰ ਪਿੱਛੇ ਮੁੜ ਕੇ ਦੇਖੀਏ, ਕੋਸ਼ਿਸ਼ ਕਰੀਏ ਪ੍ਰਕਿਰਤੀ ਨੂੰ ਜਾਣਨ ਦੀ ਕਿ ਸਾਡੇ ਲਈ ਕੀ ਸਹੀ ਹੈ, ਕੀ ਅਸੀਂ ਖਾ ਸਕਦੇ ਹਾਂ, ਕਿੱਦਾਂ ਅਸੀਂ ਰਹਿ ਸਕਦੇ ਹਾਂ, ਕੀ ਸਾਡੀ ਸਿਹਤ ਲਈ ਚੰਗਾ ਹੈ। ਤੇ ਜੇ ਆਪਾਂ ਲੱਭਣ ਦੀ ਕੋਸ਼ਿਸ਼ ਕਰੀਏ ਨਾ, ਅੱਜ ਵੀ ਆਪਣੇ ਪੁਰਾਤਨ ਗ੍ਰੰਥਾਂ ਦੇ ਵਿੱਚ ਸਾਰਾ ਕੁਝ ਲਿਖਿਆ ਹੋਇਆ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਸਾਰਾ ਕੁਝ ਲਿਖਿਆ ਹੋਇਆ। ਹਰੇਕ ਬਿਮਾਰੀ ਦਾ ਇਲਾਜ ਹੈਗਾ। ਰੌਲਾ ਇਹ ਆ ਕਿ ਆਪਾਂ ਸਮਝ ਹੀ ਨਹੀਂ ਪਾਉਂਦੇ। ਤੇ ਜੇ ਆਪਾਂ ਅੱਜ ਸਮਝਣ ਦੀ ਕੋਸ਼ਿਸ਼ ਕਰ ਲਈਏ ਨਾ, ਅੱਜ ਤੇ ਕੱਲ ਹੋਰ ਭਲਕੇ ਹੋਰ ਡੈਫੀਨੇਟਲੀ ਆਪਣੀ ਸਿਹਤ ਦੀ ਵਿੱਚ ਫਰਕ ਜ਼ਰੂਰ ਪਵੇਗਾ। ਆਪਾਂ ਫਿੱਟ ਰਹਿ ਸਕਾਂਗੇ, ਆਪਣੇ ਮਾਪਿਆਂ ਨੂੰ ਫਿੱਟ ਰੱਖ ਸਕਾਂਗੇ, ਆਪਣੇ ਬੱਚਿਆਂ ਨੂੰ, ਆਉਣ ਵਾਲੀਆਂ ਪੀੜ੍ਹੀਆਂ ਨੂੰ ਫਿੱਟ ਰੱਖ ਸਕਾਂਗੇ। ਸੋ ਇੰਨੀਆਂ ਗੱਲਾਂ ਦੇ ਨਾਲ ਹੀ ਥੈਂਕ ਯੂ ਸੋ ਮਚ ਸਾਰਿਆਂ ਦਾ। ਵੀਡੀਓ ਜ਼ਿਆਦਾ ਲੰਬੀ ਨਾ ਹੋਵੇ ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਠੀਕ ਆ ਜੀ ਗੱਲ। ਤੇ ਬੈਲ ਆਈਕਨ ਤੁਸੀਂ ਔਨ ਕਰ ਲਓ ਤੇ ਲਾਈਕ, ਸ਼ੇਅਰ ਐਂਡ ਕਮੈਂਟ ਕਰਦਿਆ ਕਰੋ। ਥੈਂਕ ਯੂ ਸੋ ਮਚ ਸਾਰਿਆਂ ਦਾ।